सब हैरान हो गए। साहबजादे हस पे, वजीर खान आइयो फर्क हुंदे सच ते झूठ विच। उन्हें क्या बड़े गुस्ताख बच्चे ने, वापस ले जाओ मेरे को, नजर तो दूर करो, भुखे प्यासे अज रखो कल वेखांगे की हुंदे। वापस भेज दिते। मां गुजरी पुछदी है, मेरे लाल की होया कचहरी विच, अज की पुछया? सब तो छोटे बाबा फतेह सिंह दादी दे मोहरे होके कहने मैं दसना जो होया। बाबा जोरावर सिंह कहने मैं दसना, एक दूजे तो अगे होके, नहीं वीर मैं दसांगा। मां दादी गुजरी ने कहा बेटा एक जना दसो, दस फतेह सिंह की होया? बाबा फतेह सिंह पौने सात साल दी करीबन उम्र है, मोहरे होके कहिंदे दादी मां दादी मां, अज जदों असी कचहरी विच गए ना मैं डर गया सी। इन्नी गल कही जिमे मां गुजरी का किसे दिल कट लिया हो, एकदम झंझोल के मोढ़े तो परा करके गया, बे डर गया सी। गुरु गोबिंद सिंह दा लाल होमे डर क्यों गया? वजीर खां तो डरे है? नहीं दादी मां, ओदे जलादां तो डरे है? नहीं नहीं दादी मां, मैं जलादां तो नहीं डरिया, मैं वजीर खां तो नहीं डरिया, मैं डर पता क्यों गया? अज जदों दादी मां जदों अज असीं कचहरी विच गए, अज वजीर खां दे बंदियां ने दरवाजा छोटा कर दिता, मेरे तो अगे मेरा वड्डा वीरा जोरावर सिंह सी, मेरा दिल डर गया। जे अज वड्डा वीरा सिर झुका के कचहरी च बड़िया, मेरे दादे गुरु तेग बहादुर दा सिर झुक जाएगा। वे लाल फिर की कीता? दादी मां वड्डे वीरे ने सिर ही नहीं झुकाया, इन्हें पहला एक पैर अंदर रखिया, फिर दूजा पैर जदों असी बिना सिर झुकाया जगा के गज के फतेह बुलाई, सामने खलोते काजी दे हथों माला डिग पई। मां गुजरी ने कुट के सीने ना ला लिया, जियो वे मेरे लाल, बस सिर ना झुकायो तुहानू धन गुरु तेग बहादुर साहब की गोद मिलेगी। साध संगत एक गल विचों कहनी है, उस दिन कचहरी विच एक गल होर वापरी, ए सिद्धांत किते सानू समझ आ जाए। परी कचहरी विच वजीर खां बोलिया, सूबे सरहंद वजीर खां ने कहा, ए सूबे मरेलकोटला शेर मुहम्मद खान, तुहानू याद है तुहाडे सके भरा नू गुरु गोबिंद सिंह महाराज ने चमकौर की जंग च मारिया? उन्हें कहा याद है, तुसी बदला लेना चाहते हो? हां बदला लेना चाहना है। वजीर खां बोलिया, लै फिर गुरु गोबिंद सिंह महाराज के साहबजादे तेरे हवाले कीते, लै जा मरेलकोट ले, गुरु गोबिंद सिंह महाराज का बदला लै उहदे पुत्तां तों तेरे हवाले करते। कचहरी विच उठ के शेर मुहम्मद खान ने एक गल कही, वजीर खान गुरु गोबिंद सिंह मेरे दुश्मन ने, आ गल याद रखियो, ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਮੇਰੇ ਦੁਸ਼ਮਣ ਨੇ, ਮਦਾਨੇ ਜੰਗ ਅੰਦਰ ਮਿਲਣਗੇ, ਮਰ ਜਾਂਗਾ ਜਾਂ ਮਾਰ ਦਾਂਗਾ, ਪਰ ਵਜ਼ੀਰ ਖਾਂ ਗੁਰੂ ਗੋਬਿੰਦ ਸਿੰਘ ਦਾ ਬਦਲਾ ਉਹਦੇ ਪੁੱਤਾਂ ਤੋਂ ਨਹੀਂ ਲਵਾਂਗਾ, ਮਾਸੂਮ ਬੱਚਿਆਂ ਤੋਂ ਪਿਤਾ ਦਾ ਬਦਲਾ ਲੈਣਾ ਪਾਪ ਹੈ, ਇਹ ਪਾਪ ਤੂੰ ਬਿਨਾਂ ਕਰ ਮੈਂ ਤੈਨੂੰ ਸਲਾਹ ਦਿੰਦਾ। ਇੱਕ ਵਾਰ ਤੇ ਵਜ਼ੀਰ ਖਾਂ ਰੁਕਿਆ, ਪਰ ਇਤਿਹਾਸ ਕਹਿੰਦਾ ਤਵਾਰੀਖ ਨੇ ਗਵਾਹੀ ਭਰੀ, ਬਹੁਤਾ ਅਸਰ ਨਹੀਂ ਹੋਇਆ ਉਹਦੇ ਉੱਤੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ। ਮਾਫ ਕਰਿਓ ਸਾਧ ਸੰਗਤ, ਭਾਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ, ਪਰ ਸ਼ੇਰ ਮੁਹੰਮਦ ਖਾਂ ਇੰਨੀ ਗੱਲ ਕਹਿ ਕੇ ਕਚਹਿਰੀ ਚੋਂ ਵਾਕਆਊਟ ਕਰ ਗਿਆ। ਇਹ ਗੱਲ ਕਹਿ ਕੇ ਉੱਠ ਖੜਿਆ, ਉਹਨੇ ਕਿਹਾ ਮੈਂ ਤੁਹਾਡੇ ਪਾਪ ਵਿੱਚ ਭਾਗੀਦਾਰ ਨਹੀਂ, ਪਿਓ ਦਾ ਬਦਲਾ ਮਾਸੂਮ ਬੱਚਿਆਂ ਤੋਂ ਲੈਣਾ ਪਾਪ ਹੈ, ਵਜ਼ੀਰ ਖਾਂ ਮੈਂ ਇਹਦੇ ਨਾਲ ਸਹਿਮਤ ਨਹੀਂ। ਉਹ ਬੰਦਾ ਕਚਹਿਰੀ ਛੱਡ ਕੇ ਚਲਾ ਗਿਆ। ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਸ਼ਮਣ ਕਹਿੰਦਾ ਸੀ, ਅੱਜ ਤਵਾਰੀਖ ਨੇ ਇਤਿਹਾਸ ਸੁਮਾਹਲਿਆ, ਅੱਜ ਦੀ ਤਾਰੀਖ ਵਿੱਚ ਵੇਖਿਓ ਸਾਧ ਸੰਗਤ ਕਿਸੇ ਮੁਸਲਮਾਨ ਦੇ ਘਰ ਨੂੰ ਸਿੱਖ ਮੱਥਾ ਨਹੀਂ ਟੇਕਦਾ, ਕੋਈ ਨਵਾਬ ਨਹੀਂ ਪੂਜਿਆ ਜਾਂਦਾ, ਇੱਕੋ ਇੱਕ ਨਵਾਬ ਮਰੇਲਕੋਟਲਾ ਸਾਹਿਬ ਜਿਹਦੇ ਘਰ ਉੱਤੇ ਜਾ ਕੇ ਵੇਖਿਓ ਮਰੇਲਕੋਟਲੇ, ਇੱਕੋ ਹੀ ਨਵਾਬ ਸ਼ੇਰ ਮੁਹੰਮਦ ਖਾਂ ਦੇ ਘਰ ਦੀ ਸਰਦਲ ਤੇ ਸਿੱਖ ਮੱਥਾ ਟੇਕਦੇ ਨੇ। ਕਿਉਂ? ਅਸੀਂ ਸ਼ੇਰ ਮੁਹੰਮਦ ਖਾਂ ਨੂੰ ਮੱਥਾ ਨਹੀਂ ਟੇਕਦੇ, ਅਸੀਂ ਉਹਦੇ ਬੋਲੇ ਹੋਏ ਸੱਚ ਨੂੰ ਮੱਥਾ ਟੇਕਦੇ। ਅੱਜ ਉੱਥੇ ਗੁਰਦੁਆਰਾ ਬਣਿਆ ਗੁਰਦੁਆਰਾ ਹਾ ਦਾ ਨਾਰਾ, ਭਾਵੇਂ ਸੱਚ ਦੁਸ਼ਮਣ ਹੀ ਕਿਉਂ ਨਾ ਬੋਲੇ, ਉਹਦਾ ਸੱਚ ਵੀ ਪੂਜਿਆ ਜਾਂਦਾ ਹੈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਸ਼ਮਣ ਕਹਿੰਦਾ, ਅੱਜ ਉਹਦੇ ਘਰ ਦੇ ਅੱਗੇ ਮੱਥਾ ਤਾਂ ਟੇਕੀਦਾ ਭਾਵੇਂ ਦੁਸ਼ਮਣ ਹੀ ਸਹੀ, ਸੱਚ ਤੇ ਬੋਲ ਗਿਆ। ਸਿੱਖ ਕੌਮ ਕਿਤੇ ਇਸ ਗੱਲ ਉੱਤੇ ਸਮਝ ਆਏ, ਅਸੀਂ ਸੱਚ ਦਾ ਰਸਤਾ ਪਕੜ ਲਈਏ, ਝੋਲੀ ਚੁੱਕ ਵਾਲਾ ਕੰਮ ਨਾ ਕਰੀਏ। ਹੁਣ ਲੋਕ
माफ करो हवा वेख के छज लाउंदे ने जिधर ज्यादा भीड़ है चढ़दे सूरज नूं सलामा जिहदा कुछ है उहदे मगर जकारे गुस्साखी माफ। सिख कौम दा इह सिधांत नहीं सी ਉਹ ਸਿਧਾਂਤ ਕੌਮ ਨੇ ਪਾਲਿਆ ਹੈ। ਜੇ ਆਪਣਿਆਂ ਨੇ ਕੌਮ ਨਾਲ ਦਗਾ ਕੀਤਾ ਹੈ ਅਸੀਂ ਆਪਣੇ ਸਰਦਾਰ ਬੰਦੇ ਵੀ ਮਾਰੇ ਨੇ ਮਾਫ ਕਰਿਓ। ਹੁਣ ਉਹਨੂੰ ਸਰਦਾਰ ਹੀ ਕਹੋਗੇ ਨਾ, ਪੱਗ ਬੰਨੀ ਦਾੜੀ ਬੰਨੀ, ਪੰਜਾਬ ਦਾ ਉਹ ਚੀਫ ਮਿਨਿਸਟਰ ਰਿਹਾ ਸਿੱਖਾਂ ਨੇ ਹੱਥੀ ਮਾਰੇ। ਜਿਹੜਾ ਬੰਦਾ ਧਰੋਹ ਕਰੇ ਉਹ ਸਿੱਖ ਹੈ ਹੀ ਨਹੀਂ, ਜਿਹੜਾ ਸੱਚ ਬੋਲੇ ਉਹ ਭਾਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਸ਼ਮਣ ਹੀ ਕਹਿੰਦਾ ਅਸੀਂ ਤਾਂ ਵੀ ਉਹਦੇ ਘਰ ਅੱਗੇ ਮੱਥਾ ਟੇਕਦੇ। ਸਿੱਖੋ ਕਿਤੇ ਸੱਚ ਦੇ ਮਾਰਗ ਤੇ ਤੁਰ ਪਈਏ। ਸਮਾਂ ਸਮਾਪਤ ਹੈ, ਇੱਕ ਪੰਕਤੀ ਪਿਆਰ ਨਾਲ ਪੜ੍ਹੋ, ਆਪਾਂ ਗੁਰੂ ਦੀਆਂ ਖੁਸ਼ੀਆਂ ਲਈਏ। ਜਿੰਨਾ ਕੁ ਸਮਾਂ ਉਸ ਹਿਸਾਬ ਨਾਲ ਚਲੋ ਹਾਜ਼ਰੀ ਆਪਾਂ ਨੂੰ ਲਾਉਣੀ ਚਾਹੀਦੀ ਹੈ। ਇਹ ਗੁਰਮਤਿ ਸਮਾਗਮ ਨੇ, ਆਓ ਮਿਲ ਕੇ ਇੱਕ ਵਾਰ ਪਿਆਰ ਨਾਲ ਕਹੋ ਸਤਿਗੁਰੂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ ਜਿਨ੍ਹਾਂ ਦਾ ਸਤਿਗੁਰੂ ਪੂਰਾ ਉਹ ਪੂਰੇ ਗੁਰੂ ਦਾ ਦਿੱਤਾ ਸ਼ਬਦ ਜਪਣ, ਉਹਨਾਂ ਨੂੰ ਰੰਗ ਲੱਗ ਜਾਂਦਾ ਹੈ। ਰੰਗ ਲੱਗੇ ਹੋਏ ਦਰਗਾਹ ਵਿੱਚ ਪ੍ਰਵਾਨ ਨੇ, ਉਹਨਾਂ ਦਾ ਮੂੰਹ ਲੋਕ ਵਿੱਚ ਵੀ ਉਜਲਾ, ਉਹਨਾਂ ਦਾ ਮੁੱਖ ਪਰਲੋਕ ਵਿੱਚ ਵੀ ਉਜਲਾ। ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਈਅਤ ਹੈ ਸੂਰਾ, ਆਤਮ ਜਿਣੇ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਗੱਜ ਕੇ ਆਖਿਓ, ਸਮਾਂ ਥੋੜਾ ਕਰਕੇ ਮੈਂ ਜ਼ੋਰ ਪਹਿਲੇ ਸਕੇਲ ਚੱਕਤਾ ਵੀ ਹੁਣ ਟਾਈਮ ਜੋ ਥੋੜਾ ਉਨਾ ਕੁ ਟਾਈਮ ਲਾ ਲਈ। ਤੁਸੀਂ ਹੁਣ ਪਿਆਰ ਨਾਲ ਸਾਥ ਦਿਓ, ਗੱਜ ਕੇ ਕਹੋ ਪਿਆਰ ਦੇ ਨਾਲ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਈਅਤ ਹੈ ਸੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਈਅਤ ਹੈ ਸੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਈ ਗੱਜ ਕੇ ਸੋ ਕਹੀਅਤ ਹੈ ਹਰਿਆਣੇ ਵਾਲਿਆਂ ਦੇ ਕੱਦ ਵੀ ਉੱਚੇ ਤੇ ਆਵਾਜ਼ ਵੀ ਉੱਚੀ, ਬਖਸ਼ਿਸ਼ ਵੀ ਵੱਡੀ, ਫਿਰ ਕੱਦ ਉੱਚੇ ਆਵਾਜ਼ ਨਾਲ ਕਹੋ ਨਾ, ਸੋ ਕਹੀਅਤ ਹੈ ਸੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ। ਵਾਹ ਵਾਹ ਜੀਓ, ਸੋ ਕਹੀਅਤ ਹੈ ਆਤਮ ਜਿਣੇ ਸਗਲ ਵਸਤਾ ਕੈ, ਆਤਮ ਜਿਣੇ ਸਗਲ ਵਸਤਾ ਕੈ, ਆਤਮ ਵਾਹਿਗੁਰੂ। ਜਾ ਕਾ ਸਤਿਗੁਰ ਪੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ। ਵਾਹਿਗੁਰੂ, ਸੋ ਕਹੀਅਤ ਹੈ ਇਸ ਯੁੱਗ ਮੈਂ। ਸ਼ਹੀਦਾਂ ਦੀ ਯਾਦ ਮਨਾ ਰਹੇ ਹੋ, ਸਾਨੂੰ ਥੱਪ ਨਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ, ਸੀਸ ਗੰਜ ਤੇ ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ, ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਤੋਂ ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਸਾਧ ਸੰਗਤ, ਸ਼ਹੀਦਾਂ ਦੀ ਯਾਦ ਮਨਾ ਰਹੇ ਹੋ, ਤੁਹਾਨੂੰ ਬੇਨਤੀ ਹੈ ਵੱਧ ਤੋਂ ਵੱਧ ਬਾਣੀ ਦਾ ਜਾਪ ਕਰੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਘਰਾਂ 'ਚ ਬਾਣੀ ਦਾ ਜਾਪ ਕਰਿਆ ਕਰੋ, ਕਿਉਂਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕੱਲ ਕਲੇਸ਼ ਤਨ ਮਾਹੇ ਮਿਟਾਵੋ। ਸੌਖੀ ਗੱਲ ਹੈ, ਮੈਂ ਤਾਂ ਕਈ ਵਾਰ ਲਾਈਵ ਤੋਂ ਵੀ ਉਦਾਹਰਨ ਦਿੱਤੀ, ਫਸਲ ਬੀਜ ਕੇ ਪਾਣੀ ਨਾ ਲਾਓ, ਜਿੰਨਾ ਮਰਜ਼ੀ ਯੂਰੀਆ ਡਾਇਆ ਪਾਈ ਜਾਓ, ਫਸਲ ਮਰ ਜਾਂਦੀ ਹੈ। ਬੂਟਾ ਲਾ ਕੇ ਪਾਣੀ ਨਾ ਦਿਓ, ਬੂਟਾ ਸੁੱਕ ਜਾਂਦਾ। ਬਸ ਯਾਦ ਰੱਖਿਓ, ਸਿੱਖ ਹੋ ਕੇ ਘਰ ਵਿੱਚ ਬਾਣੀ ਨਾ ਪੜ੍ਹੇ,
ਉਹਦੇ ਘਰ ਚੋਂ ਸਿੱਖੀ ਮਰ ਜਾਂਦੀ ਹੈ। ਸਿੱਖ ਹੋ ਕੇ ਬਾਣੀ ਨਾ ਪੜੋ, ਸਿੱਖੀ ਦਾ ਬੂਟਾ ਸੁੱਕ ਜਾਂਦਾ। ਇੱਕੋ ਹੀ ਬੇਨਤੀ ਹੈ, ਘਰ ਚ ਬਾਣੀ ਦਾ ਜਾਪ ਵੱਧ ਤੋਂ ਵੱਧ ਵਧਾਓ। ਜਪਜੀ ਸਾਹਿਬ ਗੁਰੂ ਨਾਨਕ ਹੈ, ਘੱਟੋ ਘੱਟ ਹਰ ਸਿੱਖ ਜਪਜੀ ਸਾਹਿਬ ਤਾਂ ਜ਼ਰੂਰ ਕਰੇ, ਭਾਵੇਂ ਦਾੜੀ ਨਹੀਂ ਵੀ ਕਿਸੇ ਨੇ ਰੱਖੀ, ਉਹਦਾ ਭੋਗ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਪੈ ਜਾਂਦਾ। ਕਿਹੜਾ ਗੁਰਦੁਆਰਾ ਜਿਹੜਾ ਕਹਿ ਦੂਗਾ ਮੋਨੇ ਦੀ ਅਰਦਾਸ ਨਹੀਂ ਕਰਨੀ, ਪਰ ਜਪਜੀ ਸਾਹਿਬ ਤਾਂ ਪੜੋ ਸਿੱਖੋ। ਕਮ ਸੇ ਕਮ ਗੁਰੂ ਨਾਨਕ ਬਾਂਹ ਪਕੜ ਲੈਣ ਦਰਗਾਹ ਤੱਕ। ਗੁਰੂ ਕਹਿੰਦਾ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲਿਖਾ ਸਮਝ। ਫਿਰ ਜਦੋਂ ਬਾਣੀ ਪੜੋਗੇ ਭਰਮ ਆਪੇ ਮਿਟ ਜਾਣੇ, ਲੋੜ ਹੀ ਨਹੀਂ ਰਹਿਣੀ ਕਿਸੇ ਚੀਜ਼ ਦੀ, ਫਿਰ ਕਿਤੇ ਘੁੰਮਣ ਦੀ ਲੋੜ ਨਹੀਂ। ਇੱਕ ਬਿਮਾਰੀ ਪੰਜਾਬ ਚ ਜ਼ਿਆਦਾ, ਇੱਥੇ ਨਹੀਂ ਹੋਣੀ, ਪਰ ਜੇ ਹੋਈ ਤਾਂ ਮੈਂ ਦੱਸ ਚੱਲਾਂ, ਕਿਉਂਕਿ ਡਾਕਟਰ ਪਹਿਲੇ ਦੱਸ ਦਿੰਦੇ ਨਾ ਵੀ ਡੇਂਗੂ ਫੈਲ ਰਿਹਾ, ਕੂਲਰ ਸਾਫ਼ ਰੱਖੋ, ਟਾਇਰਾਂ ਦਾ ਪਾਣੀ ਕੱਢ ਦਿਓ, ਉੱਧਰ ਉੱਧਰ ਕਿਤੇ ਬਈ ਪਾਣੀ ਢੱਕ ਕੇ ਰੱਖੋ। ਪ੍ਰਚਾਰ ਹੋਣ ਦੇ ਨਾਤੇ ਕਹਿ ਦਈਏ, ਬਿਮਾਰੀ ਪੰਜਾਬ ਚ ਬਹੁਤ ਫੈਲ ਗਈ ਹੈ, ਜੇ ਇੱਧਰ ਵੀ ਹੋਵੇ ਉਤੋਂ ਬਚਿਓ, ਵਹਿਮਾਂ ਭਰਮਾਂ ਤੋਂ ਬਚੋ। ਅੱਗੇ ਲੋਕ ਹੱਥਾਂ ਤੇ ਧਾਗੇ ਬੰਨਦੇ ਸੀ, ਭਰਮ ਵਾਲੇ ਡੋਲਿਆਂ ਤੇ ਤਵੀਤ ਬੰਨਦੇ ਸੀ, ਗਲ ਚ ਪਾਉਂਦੇ ਸੀ ਕੋਈ ਧਾਗੇ। ਹੁਣ ਨਵਾਂ ਹੀ ਟ੍ਰੈਂਡ ਚੱਲਿਆ ਹੋਇਆ ਨਵਾਂ ਹੀ, ਉਹ ਪਤਾ ਕੀ, ਕਾਲੇ ਜਿਹੇ ਧਾਗੇ ਬੀਬੀਆਂ ਪੈਰਾਂ ਨਾਲ ਬੰਨੀ ਜਾਣੀਆਂ, ਬੀਬੀਆਂ ਵੀ ਬੰਨਦੇ, ਬੰਦੇ ਵੀ ਬੰਨੀ ਜਾਣੀ। ਇਹ ਤੋਂ ਬਚੋ, ਇਹਨਾਂ ਧਾਗਿਆਂ ਨੇ ਡੋਬ ਦੇਣਾ। ਜਿਨੀ ਬੰਨੇ ਹੋਏ ਤੁਹਾਨੂੰ ਬੇਨਤੀ ਹੈ, ਧਾਗੇ ਲਾ ਕੇ ਕੜੇ ਪਾ ਲਓ।